सच्चे पातशाह जन टिग गिर पत आए जी की फतेह। वालिए कुल आलम सर्वरे कायना गुरु ग्रंथ साहिब जिया गुरु गोबिंद सिंह महाराज के जीवन की कथा आपां सरवण कर रहे हाँ। पिछले दीवान दे विच वचन सरवण कीते जी पौंटा साहिब बरादे ने अपने कुछ राजा जो कहलूरपति है अपने पुत्र की बरात लैके चलिया। इहदे नाल कई राजे ने ते चलदियां चलदियां ये भी पौंटा साहब दे कोल पहुँच गया। इथों अगे पर जदों इत्थे पहुँचिया भी महाराज भी अगे बैठे हुए रस्ते दे विच जदों भीम सतगुरु अगे मन विच सकता है किस प्रकार हम उलंघा जाए किस प्रकार किवें असीं लंघांगे क्योंकि महाराज नाल पहला दुश्मनी पा बैठा तलिया इस महाराज के उपर कम करती पई है। सतगुरु इस वेले कि
पता तो जरूर होगा कि महाराज आस पास, पर यह नहीं सी पता भी इस वे किला बना के जां फौजा रख के बैठे। और भीम चंद ने सारे राजे जिहड़े बरात विच नाल जांदे पए सन इकट्ठे कर लै, उन्हां नाल सलाह करदा पिया है, गल्लां बातां करदा है। सबको पर आदर कहलूरी, कहलूरिया राजा नाम मेरा भीम चंद है, कहलूरे की रियासत है। इसने सारे राजे इकट्ठे करके उस वेले बोलियो एक चिंता बद भूरी, कह लगा भी मेरे मन में एक बड़ी चिंता वधी है, बड़ी चिंता का कारण एक मेरे मन में पै गया है। श्री गुरु संग बिगाड़ हमारा, सतगुरां दे नाल मेरा बिगाड़ पिया। सारे राजिया च मन गया भी मैं धन गुरु गोबिंद सिंह महाराज नाल दुश्मनी पाई बैठा हाँ। अगे जाना है उस रस्ते बैठे हुए नुकसान हो गया महाराज ने कोलो नहीं होके जाना है, कि सतगुरु साडी फौज ते हमला ना करवाना सतगुरु पातशाह जिया दे नाल इह विआह दा समा करके ते आपां नूं टलना चाहीदा, जंग वाले चक्कर विच पैणा नहीं चाहीदा, इहदे कोलों परहेज करना चाहीदा है। हुकम उलंघे तलवार भारे, हुण तुसीं सारे जाणे मैनूं सलाह इह दिओ वी आपां अगे नूं लंघीए कि पिछे नूं मुड़ीए, पिछे नूं मुड़ांगे ते बड़ा वल पै जाएगा, कई दिन लग जाणगे। अगे नूं जांदे आ ते महाराज फौजां समेत हुण तुसीं बाकी राजे सलाह दे दिओ भी आपां कोल दी लंघ चलीए महाराज दे के पिछे मुड़ीए जिवें तुहाडी सलाह होवेगी। अब जसवाल केसरी चंद, ते जदों इह भीम चंद राजे ने इह गल कही ना भी अगे नूं मुड़ीए के पिछे नूं चलीए, ते उस वेले जिहड़ा जसवालिया राजा ते केसरी चंद राजे ने इन्हां ने सुनी गल ते फिर सलाह दे लगे, कहन लगे भी इहदे विच साडी इक सलाह है, इक विचार है, ਉਹ ਤੈਨੂੰ ਅਸੀਂ ਦੱਸ ਦਿੰਦੇ ਹਾਂ। ਗੁਲੇਰੀ ਅਪਰ ਨਰਿੰਦਰ, ਤੇ ਗੁਲੇਰੀਆ ਰਾਜਾ ਦੇ ਹੋਰ ਵੀ ਕਈ ਰਾਜੇ ਦੇ ਸਾਰੇ ਰਾਜੇ ਉਸ ਵੇਲੇ ਆਪੋ ਆਪਣੀ ਮਤ ਮੁਤਾਬਕ ਦੱਸਣ ਲੱਗੇ ਹਨ। ਕਹਿਣ ਧੀਰ ਕਿਉਂ ਚਿੰਤਾ ਠਾਨੀ, ਕਹਿਣ ਲੱਗੇ ਵੀ ਧੀਰ ਜੇ ਰੱਖ ਭੀਮ ਚੰਦ, ਤੂੰ ਸਾਡਾ ਸਰਦਾਰ ਰਾਜਾ, ਤੂੰ ਸਾਡਾ ਸਾਰਿਆਂ ਤੋਂ ਵੱਡਾ ਹੈ, ਅਸੀਂ ਤੈਨੂੰ ਸਾਰੇ ਆਪਣਾ ਸ਼੍ਰੋਮਣੀ ਮੰਨਦੇ ਹਾਂ, ਤੂੰ ਤੇ ਚਿੰਤਾ ਕਰਕੇ ਬੈਠ ਗਿਆ, ਕਿਉਂ ਚਿੰਤਾ ਕੀਤੀ ਧੀਰ ਨੂੰ ਕਰਨਾ ਕਰ। महाराज कोल होवेगी सैकड़े होणगे पर साडे कोल हजारां दे, तूं क्यों चिंता करदा है। असीं सारे राजे फौजां दे समेत दलां दे समेत हाँ, साडे कोल बहुत वड्डी गिनती है, असीं क्यों टलांगे जे महाराज कहिंदे मन लो भी इह कम कर भी देण, साडे ते फौजां चाढ़ भी देण, असीं भी पिछे नहीं हटांगे, साडी भी वड्डी गिनती है। ਅਲਪ ਚਮੂ ਦਿੱਤਾ ਸਮਾਨੈ, ਸਤਿਗੁਰਾਂ ਦੀ ਫੌਜ ਥੋੜੀ ਜੀ ਆਪਣੇ ਕੋਲ ਵੱਡੀ ਹੈ, ਤੇ ਅਸੀਂ ਥੋੜੀ ਫੌਜ ਤੋਂ ਕਿਉਂ ਡਰੀਏ, ਅਸੀਂ ਤੇ ਇੱਥੋਂ ਹੀ ਲੰਘ ਕੇ ਜਾਵਾਂ, ਜੇ ਮਹਾਰਾਜ ਹਮਲਾ ਕਰ ਵੀ ਦੇਣ ਤੇ ਸਾਨੂੰ ਕੋਈ ਬਹੁਤਾ ਫਰਕ ਨਹੀਂ ਹੈ। ਨਿਤ ਬਲ ਤੇ ਅੱਗੇ ਪ੍ਰਸਥਾਨੈ, ਤੇ ਅਸੀਂ ਤੇ ਆਪਣੇ ਬਲ ਕਰਕੇ ਤਾਕਤ ਕਰਕੇ ਇੱਥੋਂ ਹੀ ਅੱਗੇ ਲੰਘਾਂਗੇ, ਇੱਥੋਂ ਪਿੱਛੇ ਤੇ ਮੁੜਨ ਦਾ ਸਵਾਲ ਪੈਦਾ ਨਹੀਂ ਹੁੰਦਾ ਹੈ। ਅਬ ਤੁਮ ਪੂਰਵ ਪਠੋ ਵਜ਼ੀਰ, ਪਰ ਫਿਰ ਵੀ ਸਤਿਗੁਰਾਂ ਦੇ ਕੋਲ ਇੱਕ ਪਹਿਲਾਂ ਆਪਾਂ ਨੂੰ ਵਜ਼ੀਰ ਭੇਜਣਾ ਚਾਹੀਦਾ ਹੈ। महाराज के कोल थोड़ी फौज है, दूजे पासे
यकीन भी पूरा नहीं है। कह लगे जे बंदा पहला भेजिए महाराज के कोल पता करके आवे भी किड्डी कोई फौज रखी बैठे कर्म को भाग सुनावे अते बंदा इहो जिहा सियाणा भेजिए जिहड़ा महाराज के सिपाहियां की गिणती भी कर सके अंदाजा ला सके असले हथियार का भी पता कर सके और वेखे भी उन्होंने किन्ना कु बाल है और किन्ना चिर लड़ सकते हैं किन्नी कु समगरी उन्होंने कोल उस वेले भीम चंद ने सुनी गल अपने वजीरां दी राजियां दी जिन्हां ने सलाह दित्ती है निज उत्सव लख तिरहु बखाने अपने ब्याह दा कम जान के ते उन्हां राजियां नूं रगो जवाब देण लगा रण कर वेखी बात ना अच्छी कहण लगा भी राजियो तुसीं इह गल कहिंदे हो कि महाराज नाल जंग करांगे पर मैं बेनती इह करदा हां वी ब्याह नूं जाण के ते आपां जंग ना करिए ते चंगी गल है जंग करना ठीक नहीं जंग करना इस वेले चंगा नहीं है सदी सर्वतन घर वाची क्योंकि साडे घर विच ब्याह दा समागम चलदा पिया हुण जे जंग आपां रच लिया जांदिया रस्ते विच पंगा लै रहे इह अपने ते भारा पवेगा मेरी बेनती मनो मेरे पुत्र दा ब्याह जान के जंग करन दी गल जिहड़ी है ना इस पासे ना बहुता सोचना करो जंग होए मारन मरनो जंग दे विच मारना मरना होना है साडे कोई सूरमे मरन गए कोई उधर दे मरन गए ते मरना मरना ब्याहां दे विच चंगा नहीं है अरे शोक आनंद होए हरनो ते किस तरह वड्डा भारी शोक पैदा होएगा ते खुशियां सारियां जिहड़ियां ने नाश हो जाणियां हन निश्चल रहो चाहे कुबारी ते लड़ना ते मवी महाराज नाल चाहुंदा भीम चंद अपने वल्लों कह रिहा वी लड़ना ते मवी चाहुंदा पर समां दे आ लैंदे हो ना समां होणा चाहीदा जदों आवेगा ते लड़ वेखांगे करो मेरे पुत्र दे व्याह नूं मुख रखो लड़ना ते मम्मी चाहुंदा पर हाले नहीं मैनूं व्याह कर लैंदे हो फिर मैं जंग करांगा बेनती कर लईए जे बेनती करके काम सौरदा ते फिर जंग क्यों करना जिहड़ा पतासा दित्या मरे उहनूं जहर देण दी की लोड़ है जे बेनती करके काम बनता है तो फिर आपां जंग क्यों करना मेरा विचार यह है कि महाराज ने के तरला कर लेना करिए जिसके जाने प्रेमी सण अते सतगुरु पातशाह दे कोल कोई प्रेमी बंदा भेजिए जिहड़ा प्रेम दे नाल जाके बेनती करे अवथान को पंथ ना मिले ते होर कोई रस्ता नहीं है अपनी मजबूरी यह है कि इहदे तो बिना रस्ता कोई नहीं अगे जान रस्ता आही है जिथों लंघ के जाना है इत्थे महाराज अगे बैठे ने पिछे मुड़न का सवाल पैदा नहीं हुंदा दूजा रस्ता है कोई नहीं है महाराज दे नाल इस वेले आपां जंग कर नहीं सकदे अपने कोल कोई तरीका भी उहनां कोल जाके ना फरियाद करिए तरला करिए ते मिन्नत करके इत्थों लंघना करिए अते कहण लगे जे कू अह पंत बन फेरे जे सतगुरु पातशाह महाराज जी फिर भी साडा इह लम्मा समां ਇਸਨੂੰ ਬਚਾ ਲੈਣਾ ਕਰਨਾ ਤਿੰਤ ਕੋ ਗਮਨਤ ਸਾਹਡਰ ਤੇ ਫਿਰ ਮੇਰਾ ਸਾਹਿਆ ਨਹੀਂ ਬਣੇਗਾ ਜਿਹੜਾ ਦਿਨ ਬਾਅਦ ਕੱਢਿਆ ਨਾ ਪੰਡਤ ਨੇ ਵੀ ਐਸ ਦਿਨ ਨੂੰ ਇੰਨੇ ਵਜੇ ਵਿਆਹ ਹੋਵੇਗਾ ਜੇ ਮੈਂ ਅੱਜ ਰਸਤਾ ਬਦਲਦਾ ਹਾਂ ਤਾਂ ਮੇਰਾ ਉਹ ਦਿਨ ਬਾਅਦ ਜਿਹੜਾ ਨਾ ਸਾਹਾ ਲੰਘ ਜਾਏਗਾ ਜਿਹੜਾ ਸਾਹਾ ਵੱਧਾ ਇਹ ਦੋ ਬਾਤ ਦੇ ਵਿੱਚ ਵਿਆਹ ਬੰਨਣ ਤੋਂ ਪਹਿਲਾਂ ਜਿਹੜਾ ਜੋਸ਼ੀ ਹੈ ਪੰਡਤ ਹੈ ਉਹਦੇ ਕੋਲੋਂ ਸਾਹਾ ਕਢਾਇਆ ਜਾਂਦਾ ਉਹ ਦੱਸਦਾ ਹੈ ਵੀ ਇਹ ਦਿਨ ਹੋਵੇਗਾ ਇਹ ਵਾਰ ਹੋਵੇਗਾ ਇਹ ਸਮਾਂ ਹੋਵੇਗਾ ਰਾਤ ਦਾ ਹੋ ਸਕਦਾ ਦਿਨ ਦਾ ਹੋ ਸਕਦਾ ਤੜਕੇ ਦਾ ਹੋ ਸਕਦਾ ਸ਼ਾਮ ਦਾ ਹੋ ਸਕਦਾ ਤੇ ਜਿਹੜਾ ਸਮਾਂ ਉਹਨੇ ਨੀਯਤ ਕਰ ਦਿੱਤਾ ਨਾ ਵੀ ਆਹ ਸਮੇਂ ਹੋਵੇਗਾ ਉਹਦੇ ਤੋਂ ਪਹਿਲਾਂ ਭਾਵੇਂ ਰਾਜਾ ਹੈ ਤੇ ਭਾਵੇਂ ਮਹਾਰਾਜਾ ਸਾਰੇ ਉੱਥੇ ਜਾ ਕੇ ਬੈਠੇ ਹੋਣ ਇੱਕ ਮਿੰਟ ਦਾ ਅੱਗਾ ਪਿੱਛਾ ਨਹੀਂ ਜਿਹੜੇ ਸਮੇਂ ਤੇ ਆ ਕੇ ਉਸੇ ਸਮੇਂ ਦੇ ਹੋਏ
ਤੇ ਸਤਿਗੁਰਾਂ ਨੇ ਸਾਨੂੰ ਸਾਹਿਤ ਉੱਪਰੇ ਕੀਤਾ ਸਾਹਾ ਗਣੇ ਨਾ ਕਰੇ ਵਿਚਾਰ ਸਾਹੇ ਉੱਪਰ ਏਕ ਅੰਕਾਰ ਇਹ ਗੁਰਬਾਣੀ ਦਾ ਵਚਨ ਕਿ ਗੁਰੂ ਕਿਹਾ ਸਿੱਖਾਂ ਤੈਨੂੰ ਸਾਹਿਬ ਵਿੱਚ ਪੈਣ ਦੀ ਲੋੜ ਨਹੀਂ ਦਿਨ ਤੇ ਸਾਰੇ ਚੰਗੇ ਨੇ ਮਹਾਂ ਦਿਵਸ ਮੂਰਤ ਭਲੇ ਬਸ ਤੂੰ ਪਰਮੇਸ਼ਰ ਦੇ ਨਾਮ ਨੂੰ ਮੁੱਖ ਰੱਖ ਤੇ ਸਾਰੇ ਵਾਰ ਦਿਨ ਤਰੀਕਾ ਟਾਈਮ ਸਾਰਾ ਹੀ ਚੰਗਾ ਹੁਣ ਸਤਿਗੁਰਾਂ ਨੇ ਤੇ ਸਾਨੂੰ ਇਹਨਾਂ ਖਰਚਿਆਂ ਤੋਂ ਬਚਾਇਆ ਨਾ ਵੀ ਇਹ ਖਰਚਾ ਬਚੇ ਤੇ ਅਸੀਂ ਰੱਬ ਤੇ ਭਰੋਸਾ ਕਰੀਏ ਪਰ ਕਈ ਵਾਰੀ ਅਸੀਂ ਕੋਈ ਸਤਿਗੁਰੂ ਸਾਨੂੰ ਦਾਤ ਦਿੰਦੇ ਤੇ ਅਸੀਂ ਉਹਦਾ ਦੁਰਉਪਯੋਗ ਜ਼ਿਆਦਾ ਕਰਦੇ ਚੰਗੇ ਪਾਸੇ ਤੇ ਘੱਟ ਵਰਤਿਆ ਮਾੜੇ ਪਾਸੇ ਜ਼ਿਆਦਾ ਪੰਡਿਤ ਨੇ ਦਿਨ ਕੱਢਿਆ ਤੇ ਟਾਈਮ ਕੱਢਿਆ ਬਰਾਤ ਵੀ ਉਸੇ ਟਾਈਮ ਤੋਂ ਪਹਿਲਾਂ ਆਵੇਗੀ ਵਿਆਹ ਵੀ ਉਸੇ ਟਾਈਮ ਤੇ ਆਏਗਾ ਤੇ ਦੂਸਰੇ ਪਾਸੇ ਆਪਾਂ ਗੁਰੂ ਘਰੇ ਜਦੋਂ ਵਿਆਹ ਕਰਾਉਣ ਜਾਈਦਾ ਟਾਈਮ 10 ਵਜੇ ਦਾ ਤੇ ਪਹੁੰਚੀਦਾ 3 ਵਜੇ ਸ਼ਾਮ ਨੂੰ ਤੇ ਸਾਨੂੰ ਕੋਈ ਫਰਕ ਨਹੀਂ ਪੈਂਦਾ ਕਿਉਂ ਕਿਉਂਕਿ ਅਸੀਂ ਜਦੋਂ ਜਾਵਾਂਗੇ ਉਦੋਂ ਕਰਵਾ ਲੈਣਾ ਤੇ ਪੰਡਿਤ ਨੇ ਨਹੀਂ ਕਰਨਾ ਉਹਨੇ ਆਖਣਾ ਵੀ ਤੇਰਾ ਉਹ ਸਾਹਾ ਲੰਘਿਆ ਸਮਾਂ ਸ਼ੁਭ ਮਹੂਰਤ ਲੰਘਿਆ ਤੇ ਮਹੂਰਤ ਬਿਨਾਂ ਹੁਣ ਕਾਰਜ ਨਹੀਂ ਬਣੇ ਮਹੂਰਤ ਸ਼ੁਭ ਦਾ ਡੰਡਾ ਚੜਿਆ ਤੇ ਸਮੇਂ ਤੋਂ ਪਹਿਲਾਂ ਜਾ ਕੇ ਬੈਠ ਗਿਆ ਜੇ ਉਹ ਮਹੂਰਤ ਦਾ ਗੱਲ ਪਰੇ ਕਰ ਦਿੱਤੀ ਵੀ ਕੋਈ ਗੱਲ ਨਹੀਂ ਸਾਰਾ ਕੋਈ ਚੰਗਾ ਤੇ ਫਿਰ ਸਮਾਂ ਕੋਈ ਨਹੀਂ ਫਿਰ ਜਦੋਂ ਮਰਜ਼ੀ ਆਵੇ ਸਾਰੇ ਜਾਣੇ ਉਡੀਕਦੇ ਰਹੋ ਇਹ ਸਾਡੇ ਵਿੱਚ ਵੱਡੀ ਘਾਟ ਪੈ ਗਈ ਹੈ ਵੱਡੀ ਘਾਟ ਹੈ ਵੀ ਗੁਰੂ ਦਾ ਸਤਿਕਾਰ ਜਿਸ ਗੁਰੂ ਨੇ ਸਾਨੂੰ ਵਡਿਆਈ ਦਿੱਤੀ ਨਾ ਮਾਣ ਦਿੱਤਾ ਇਹਨਾਂ ਗੱਲਾਂ ਤੋਂ ਪਰੇ ਕੀਤਾ ਬਚਾਇਆ ਸਾਨੂੰ ਅਸੀਂ ਉਸ ਗੁਰੂ ਦਾ ਸਤਿਕਾਰ ਵੀ ਭੁੱਲ ਗਏ ਵੀ ਸਤਿਗੁਰਾਂ ਦੀ ਕੀ ਮਰਿਆਦਾ ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਸਾਹਿਬ ਜੀ ਇੱਥੇ ਬਖਸ਼ਿਸ਼ ਕਰ ਰਿਹਾ ਇਹ ਰਾਜਾ ਕਹਿ ਰਿਹਾ ਦੇਖੋ ਹੈ ਰਾਜਾ ਪਰ ਇਹਨੂੰ ਸਾਹਿਬ ਹੀ ਨਹੀਂ ਇਹਨੂੰ ਵਿਚਾਰ ਹੈ ਸਾਹਿਬ ਵੀ ਸ਼ੁਭ ਮਹੂਰਤ ਨਾ ਲੰਘ ਜਾ ਲੰਘ ਗਿਆ ਭਾਵੇਂ ਮੈਂ ਰਾਜਾ ਹਾਂ ਵਿਆਹ ਫਿਰ ਨਹੀਂ ਹੋਵੇ ਰਾਜੇ ਨੂੰ ਵੀ ਉਹ ਸ਼ੁਭ ਮਹੂਰਤ ਵਿੱਚ ਬੱਝਣਾ ਪੈ ਗਿਆ ਇਹ ਹਿੰਦੂ ਮਤ ਦਾ ਵਿਚਾਰ ਹੈ ਜੇ ਆਪਣੀ ਗੱਲ ਕਰੀਏ ਆਪਣੇ ਤੇ ਸਾਰੇ ਰਾਜੇ ਨੇ ਫਰਕ ਹੀ ਕੋਈ ਨਹੀਂ ਪੈਂਦਾ ਜੋ ਮਰਜ਼ੀ ਹੁੰਦਾ ਪਰ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਗੁਰੂ ਦਾ ਸਤਿਕਾਰ ਤੇ ਜ਼ਰੂਰ ਕਾਇਮ ਰੱਖਣਾ ਚਾਹੀਦਾ ਸਮੇਂ ਦੇ ਪਾਬੰਦ ਹੋਣਾ ਚਾਹੀਦਾ ਤੇ ਸਤਿਗੁਰਾਂ ਦੇ ਬਚਨ ਨੇ ਵੀ ਆਸਾ ਦੀ ਵਾਰ ਦਾ ਕੀਰਤਨ ਕਰਵਾ ਕੇ ਅੰਮ੍ਰਿਤ ਵੇਲੇ ਤੇ ਫਿਰ ਆਨੰਦ ਕਾਰਜ ਉਸੇ ਵੇਲੇ ਹੋ ਗਿਆ ਅੰਮ੍ਰਿਤ ਵੇਲੇ ਤੇ ਅਸੀਂ ਤੇ ਜਦੋਂ ਸੂਰਜ ਦੇ ਸੌਣ ਦਾ ਟਾਈਮ ਹੁੰਦਾ ਤੇ ਉਦੋਂ ਅਸੀਂ ਆਉਂਦੇ ਸਾਡਾ ਉਲਟਾ ਕੰਮ ਚੱਲਦਾ ਹੌਲੀ ਹੌਲੀ ਇਹਨਾਂ ਪਿੱਛੇ ਨੂੰ ਚਲੇ ਜਾਣਾ ਮਹਾਰਾਜ ਜੀ ਕਹਿੰਦੇ ਵੀ ਆਸਾ ਦੀ ਵਾਰ ਦਾ ਕੀਰਤਨ ਕਰਨ ਤੋਂ ਉਪਰੰਤ ਆਨੰਦ ਕਾਰਜ ਕਰਨਾ ਤੇ ਜਿਵੇਂ ਅਸੀਂ ਪਿੱਛੇ ਨੂੰ ਤੁਰੇ ਜਾਂਦੇ ਹਾਂ ਅਸੀਂ ਆਰਤੀ ਕਰਕੇ ਤੇ ਬਾਅਦ ਵਿੱਚ ਸ਼ਾਮ ਨੂੰ ਸਾਨੂੰ ਟਾਈਮ ਮਿਲੇਗਾ ਅਸੀਂ ਉਸ ਵੇਲੇ ਆਵਾਂਗੇ ਇੱਥੇ ਰਾਜਾ ਸੋਚਦਾ ਪਿਆ ਜੇ ਰਸਤਾ ਬਦਲ ਲਿਆ ਜਿਹੜਾ ਸਾਹਾ ਕੱਢਿਆ ਗਿਆ ਮਹੂਰਤ ਕੱਢਿਆ ਗਿਆ ਜੇ ਮਹੂਰਤ ਲੰਘ ਗਿਆ ਤੇ ਮੇਰਾ ਵਿਆਹ ਕੋਈ ਨਹੀਂ ਆਉਂਦਾ ਹੁਣ ਮੁਸੀਬਤ ਵਿੱਚ ਹੈ ਵਿਚਾਰਾ ਪਿੱਛੇ ਮੁੜ ਨਹੀਂ ਸਕਦਾ ਰਸਤਾ ਕੋਈ ਹੈ ਨਹੀਂ ਹੈ ਤੇ ਜੇ ਪਿੱਛੇ ਮੁੜ ਕੇ ਦੁਬਾਰਾ ਘੁਰ ਘੁਮਾ ਕੇ ਆਵੇਗਾ ਤੇ ਟਾਈਮ ਲੰਘ ਜਾਣਾ ਅੱਗੇ ਮਹਾਰਾਜ ਬੈਠੇ ਨੇ ਜੰਗ ਇਹ ਕਰ ਨਹੀਂ ਸਕਦਾ ਇਹ ਸਾਰੀਆਂ ਵਿਚਾਰਾਂ ਕਰਦਾ ਹੈ ਪਿੱਛੇ ਪਹੁੰਚ ਕਹਾਂ ਕਰਮ ਕਰਨ ਮੈਂ ਪਿੱਛੇ ਜਾਵਾਂਗਾ ਪਿੱਛੋਂ ਘੁਰ ਘੁਮਾ ਕੇ ਉਦੋਂ ਲੋਕ ਪੈਦਲ ਹੀ ਚੱਲਦੇ ਸਨ ਗੁਰਮੁਖੋਂ ਘੋੜੇ ਵੀ ਜਿਹੜੇ ਸਨ ਬਹੁਤਾ ਕੋਈ ਪਹਾੜੀ ਇਲਾਕੇ ਵਿੱਚ ਭੱਜ ਨਹੀਂ ਨਾ ਸਕਦਾ ਜਾਨਵਰ ਜੇ ਥੋੜਾ ਭੱਜੇਗਾ ਤੇ ਥੱਕ ਜਾਏਗਾ ਫਿਰ ਉਹਨੂੰ ਆਰਾਮ ਦਵਾਉਣਾ ਪਵੇਗਾ ਜਾਨਵਰ ਵੀ ਉਹਨਾਂ ਨੂੰ ਚੱਲਦਾ ਬੰਦੇ ਕੋਈ ਜਿੰਨਾ ਥੋੜਾ ਬਹੁਤਾ ਫਰਕ ਪੈਂਦਾ ਰਾਜਾ ਸੋਚਦਾ ਇਹ ਪਿੱਛੇ ਮੁੜਦਾ ਤੇ ਲੰਮਾ ਪੈਂਦਾ ਬੜੇ ਦਿਨ ਲੱਗ ਜਾਣਗੇ ਰਸਤੇ ਵਿੱਚ ਤੁਰਦਿਆਂ ਹੋਇਆ ਤੇ ਇਹ ਮੇਰਾ ਵੱਡਾ ਉਤਸਵ ਹੈ ਰਾਜੇ ਦੇ ਪੁੱਤਰ ਦਾ ਵਿਆਹ ਹੈ ਖੁਸ਼ੀਆਂ ਦਾ ਸਮਾਗਮ ਹੈ ਤੇ ਸਾਰਾ ਬੇਰਸ ਹੋ ਜਾਏਗਾ ਰਸ ਸਵਾਦ ਰਹਿਣਾ ਨਹੀਂ ਹੈ ਮਾਯੂਸੀ ਛਾ ਜਾਣੀ ਹੈ ਮੈਂ ਜੇ ਮਹਾਰਾਜ ਨਾਲ ਵਿਰੋਧ ਕਰਾਂਗਾ ਤੇ ਇਹਦੇ ਵਿੱਚ ਮੇਰਾ ਨੁਕਸਾਨ ਹੈ ਮਹਾਰਾਜ ਹੈ ਬੜੇ ਸੂਰਤੇ ਕਿਤੇ ਪਾਣੀ ਦਾ ਕਿਨਾਰਾ ਮੰਨ ਕੇ ਬੈਠੇ ਮਹਾਰਾਜ ਦੂਜਾ ਹੈ ਵੀ ਅਸੀਂ ਲੰਘਣਾ ਵੀ ਉੱਥੋਂ ਹੀ ਹੈ ਤੇ ਮਹਾਰਾਜ ਸੂਰਮੇ ਨੇ ਸਤਿਗੁਰੂ ਮੋਰਚੇ ਬਣਾ ਕੇ ਤੇ ਕਿਲੇ ਬਣਾ ਕੇ ਬੈਠੇ ਹੋਏ ਨੇ ਤੇ ਜੇ ਅਸੀਂ ਮਹਾਰਾਜ ਨਾਲ ਇੱਥੇ ਟੱਕਰ ਗਏ ਤੇ ਫਿਰ ਸਾਡਾ ਔਖਾ ਹੋ ਜਾਣਾ ਹੈ
ਸਭ ਵਿਧ ਕੀ ਹੋਏ ਹਿਤ ਕਰਾਈ ਸਤਿਗੁਰਾਂ ਨੇ ਸਾਰੀ ਤਕਨਾਈ ਕਰਕੇ ਪਹਿਲਾਂ ਹੀ ਕਿਲਾ ਬਣਾ ਕੇ ਰੱਖਿਆ ਹੋਇਆ ਹੈ ਉਹਦੇ ਕਿਉਂ ਹੁੰਦੇ ਹੈ ਨਾ ਜਾਈ ਤੇ ਸਤਿਗੁਰੂ ਸਾਨੂੰ ਤਾਕਤ ਨਾਲ ਨਹੀਂ ਜਾਣਦੇ ਦੇਣਗੇ ਭੀਮ ਚੰਦ ਇਸ ਗੱਲ ਨੂੰ ਸਮਝ ਗਿਆ ਵੀ ਇਹ ਰਾਜੇ ਮੇਰੇ ਮੈਨੂੰ ਸਲਾਹ ਦਿੰਦੇ ਨੇ ਵੀ ਗੁਰੂ ਕੋਲੋਂ ਡਰਨਾ ਅਸੀਂ ਤੇਰੇ ਨਾਲ ਆ ਸਾਡੇ ਕੋਲ ਵੱਡੀ ਫੌਜ ਹੈ ਪਰ ਭੀਮ ਚੰਦ ਜਾਣਦਾ ਵੀ ਜੇ ਮੈਂ ਇੱਥੇ ਮਹਾਰਾਜ ਨਾਲ ਮੱਥਾ ਲਾ ਲਿਆ ਤੇ ਇਹ ਮੈਨੂੰ ਪੱਕਾ ਯਕੀਨ ਹੈ ਵੀ ਮਹਾਰਾਜ ਮੈਨੂੰ ਅੱਗੇ ਤੇ ਜਾਣ ਨਹੀਂ ਦੇਣਗੇ ਅਤੇ ਨਾ ਹੀ ਮੇਰੀ ਫੌਜ ਨੂੰ ਉਹਨਾਂ ਨੇ ਛੱਡਣਾ ਹੈ ਇਹਦੇ ਵਿੱਚ ਮੇਰਾ ਵੱਡਾ ਨੁਕਸਾਨ ਹੋ ਜਾਣਾ ਹੈ ਮਤ ਵਿਚਾਰ ਕਰੋ ਸ਼ਬ ਐਸੇ ਇਸ ਕਰਕੇ ਇਹ ਰਾਜਿਓ ਜੰਗ ਦੀ ਗੱਲ ਛੱਡੋ ਕੋਈ ਸਿਆਣੀ ਜੀ ਵਿਚਾਰ ਦਿਓ ਆਪਾਂ ਮਹਾਰਾਜ ਨਾਲ ਛੱਲ ਕਰੀਏ ਧੋਖਾ ਕਰ ਲਈਏ ਮਿਹਨਤ ਕਰ ਲਈ ਤੇ ਫਿਰ ਮਹਾਰਾਜ ਹਮਲਾ ਨਹੀਂ ਕਰਨਗੇ ਤੇ ਆਪਾਂ ਸੁਖਾਂ ਦੇ ਨਾਲ ਇੱਥੋਂ ਅੱਗੇ ਬਰਾਤ ਲੈ ਕੇ ਲੰਘ ਜਾਵਾਂ ਵਜ਼ੀਰ ਤਿਆਰ ਕੀਤਾ ਕਹਿੰਦੇ ਵੀ ਇੱਕ ਵਜ਼ੀਰ ਤਿਆਰ ਕਰੋ ਜਿਹੜਾ ਮਹਾਰਾਜ ਨੂੰ ਜਾ ਕੇ ਬੇਨਤੀ ਕਰੇ ਅਤੇ ਫਿਰ ਪਿੱਛੋਂ ਆਪਾਂ ਗਿਣਤੀ ਮਿਣਤੀ ਕਰਾਂਗੇ ਪਹਿਲਾਂ ਵਜ਼ੀਰ ਜਾ ਕੇ ਬੇਨਤੀ ਕਰੇ ਵੇਖੀਏ ਤੇ ਸਹੀ ਵੀ ਮਹਾਰਾਜ ਅੱਗੋਂ ਕੀ ਬੋਲਦੇ ਨੇ ਕੀ ਕਹਿੰਦੇ ਨੇ ਪਹਿਲਾਂ ਗੁਰੂ ਦਾ ਪੱਖ ਵੀ ਸੁਣਨਾ ਕਰੀਏ ਇਸ ਤਰ੍ਹਾਂ ਬਹੁਤਿਆਂ ਦਾ ਜਿਹੜਾ ਮਤ ਹੈ ਨਾ ਸਲਾਹ ਹੈ ਉਹਦੇ ਉੱਪਰ ਆਪਾਂ ਨੂੰ ਚੱਲਣਾ ਚਾਹੀਦਾ ਹੈ ਅਤੇ ਸਤਿਗੁਰੂ ਪਾਤਸ਼ਾਹ ਜੀਆਂ ਦਾ ਬਲ ਵੀ ਆਪਾਂ ਨੂੰ ਪਤਾ ਹੈ ਮਹਾਰਾਜ ਦੀ ਸਿਆਣਪ ਦਾ ਵੀ ਪਤਾ ਹੈ ਤੇ ਇਸ ਤਰ੍ਹਾਂ ਆਪਾਂ ਨੂੰ ਮਹਾਰਾਜ ਦੇ ਨਾਲ ਵਿਗਾੜ ਨਹੀਂ ਪਾਉਣਾ ਚਾਹੀਦਾ ਉਹਦੀ ਸੋਚ ਵੀ ਹਮੇਸ਼ਾ ਮਾੜੀ ਰਹਿੰਦੀ ਹੈ ਉਹਦੇ ਕੋਲੋਂ ਚੰਗੇ ਸੋਚਣ ਦੀ ਆਸ ਰੱਖੋ ਨਾ ਜਿਹੜਾ ਆਪ ਮਾੜਾ ਹੈ ਜਿਹਦੇ ਕਰਮ ਮਾੜੇ ਉਹਦੀ ਸੋਚ ਵੀ ਹਮੇਸ਼ਾ ਮਾੜੀ ਹੋਵੇ ਕਦੇ ਚੰਗਾ ਵੀ ਉਹ ਸੋਚ ਨਹੀਂ ਸਕਦਾ ਤੇ ਪਹਾੜੀਏ ਐਸੇ ਮਾੜੇ ਭਾਗਾਂ ਵਾਲੇ ਜਿਹਨਾਂ ਦੀ ਵਿਚਾਰ ਹਰ ਵੇਲੇ ਮਾੜੀ ਰਹਿਣੀ ਹੈ ਚੰਗਾ ਦੇ ਬਚਣੇ ਨਾਲ ਕੋਈ ਸਰਦਾ ਕੋਈ ਨਹੀਂ ਹੈ ਮਤਵੰਤ ਨਿਜ ਸੱਚ ਬੁਲਾਏ ਜਿਹੜਾ ਬੜਾ ਹੀ ਹੁਸ਼ਿਆਰ ਵਜ਼ੀਰ ਸੀ ਨਾ ਸਿਆਣਾ ਇਹਨਾਂ ਦੇ ਵਿੱਚ ਬਹੁਤੀਆਂ ਗੱਲਾਂ ਕਰਨੀਆਂ ਜਾਣਦਾ ਉਹਨੂੰ ਇਹਨਾਂ ਨੇ ਆਪਣੇ ਕੋਲ ਬੁਲਾਇਆ ਹੈ ਸਾਦਰ ਸਭਨ ਵਿੱਚ ਬੈਠਾ ਬੜੇ ਸਤਿਕਾਰ ਦੇ ਨਾਲ ਉਸ ਵਜ਼ੀਰ ਨੂੰ ਇਹਨਾਂ ਰਾਜਿਆਂ ਨੇ ਆਪਣੇ ਕੋਲ ਬਿਠਾ ਲਿਆ ਜਾਣ ਕੇ ਸਾਨੂੰ ਦੱਸਣਾ ਕਰ ਅਸੀਂ ਮਹਾਰਾਜ ਨਾਲ ਜੰਗ ਨਹੀਂ ਕਰਨਾ ਚਾਹੁੰਦੇ ਤੇ ਇਹੋ ਜਿਹਾ ਤਰੀਕਾ ਲੱਭ ਕੋਈ ਯੋਜਨਾ ਬਣਾ ਵੀ ਜੰਗ ਵੀ ਨਾ ਹੋਵੇ ਤੇ ਆਪਾਂ ਨੂੰ ਰਾਹ ਮਿਲ ਜਾਣਾ ਕਰੇ ਆਪਾਂ ਜਿਵੇਂ ਕਿਵੇਂ ਕਰਕੇ ਨਾ ਮਹਾਰਾਜ ਕੋਲੋਂ ਰਸਤਾ ਲੈਣਾ ਇੱਥੋਂ ਲੰਘਣ ਦਾ ਬਸ ਆਹ ਤੇਰਾ ਕੰਮ ਹੈ ਤੇ ਇਹ ਜਾ ਕੇ ਤੂੰ ਕਰਨਾ ਕਰ ਤੇ ਜਿੰਨੇ ਤੈਨੂੰ ਸੱਚ ਬੋਲਣੇ ਪੈਣ ਉਹ ਵੀ ਬੋਲਦੇ ਜਿੰਨੇ ਝੂਠ ਬੋਲਣੇ ਪੈਣ ਉਹ ਵੀ ਬੋਲਦੇ ਆਪਾਂ ਹੁਣੇ ਵਚਨ ਸਰਵਣ ਕੀਤਾ ਨਾ ਵੀ ਮਾੜੀ ਮਤ ਵਾਲੇ ਬੰਦੇ ਕੋਲੋਂ ਗੱਲਾਂ ਮਾੜੀਆਂ ਹੀ ਹੋਣਗੀਆਂ ਚੰਗੀਆਂ ਕਦੇ ਨਹੀਂ ਇਹ ਰਾਜੇ ਵੀ ਮਾੜੀ ਮਤ ਵਾਲੇ ਕਹਿੰਦੇ ਜਿੰਨੇ ਤੈਨੂੰ ਝੂਠ ਬੋਲਣੇ ਪੈਣ ਨਾ ਮਹਾਰਾਜ ਦੇ ਅੱਗੇ ਵੱਡੇ ਵੱਡੇ ਝੂਠ ਜਿੰਨੇ ਮਰਜ਼ੀ ਬੋਲਦੀ ਸਾਡੇ ਵੱਲੋਂ ਤੈਨੂੰ ਖੁੱਲੀ ਛੁੱਟੀ ਹੈ ਪਰ ਤੂੰ ਰਸਤਾ ਲੈ ਕੇ ਆਉਣਾ ਝੂਠ ਬੋਲ ਕੇ ਚਲਾਕੀ ਕਰਕੇ ਹੁਸ਼ਿਆਰੀ ਕਰਕੇ ਪ੍ਰੇਮ ਧੋਖਾ ਕਰਕੇ ਕਿਵੇਂ ਨਾ ਕਿਵੇਂ ਮਹਾਰਾਜ ਨੂੰ ਮਨਾ ਤੇ ਰਸਤਾ ਉਹਨਾਂ ਦੇ ਕੋਲੋਂ ਲੈਣਾ ਕਰ ਅਤੇ ਸਤਿਗੁਰਾਂ ਨੂੰ ਖੁਸ਼ ਕਰ ਲਾ ਝੂਠ ਬੋਲ ਬੋਲ ਕੇ ਵੱਡੀਆਂ ਵੱਡੀਆਂ ਗਪੌੜਾਂ ਮਾਰ ਕੇ ਗੱਲਾਂ ਕਰਕੇ ਸਤਿਗੁਰਾਂ ਨੂੰ ਖੁਸ਼ ਕਰ ਲਾ ਵੀ ਮਹਾਰਾਜ ਤੇਰੀਆਂ ਗੱਲਾਂ ਸੁਣ ਕੇ ਖੁਸ਼ ਹੋ ਜਾਣ ਅਤੇ ਸਤਿਗੁਰਾਂ ਦੇ ਵਾਸਤੇ ਬੜੀਆਂ ਚੰਗੀਆਂ ਗੱਲਾਂ ਕਰੀ ਗੱਲਾਂ ਵਿੱਚ ਇਹ ਜਨਾਈ ਵੀ ਆਪਾਂ ਮਹਾਰਾਜ ਦੇ ਬੜੇ ਪਿਆਰੇ ਹਾਂ ਤੇ ਮਹਾਰਾਜ ਨੂੰ ਬੜਾ ਚਾਹੁੰਦੇ ਹਾਂ ਤੇ ਪਿਆਰ ਵਾਲੀਆਂ ਗੱਲਾਂ ਸਤਿਗੁਰਾਂ ਦੇ ਨਾਲ ਕਰਨਾ ਕਰੋ ਜੇ ਦਾਨ ਆਏ ਜਗਤ ਮੈਂ ਅਗਰ ਜਿਹੜੇ ਦੁਨੀਆਂ ਵਿੱਚ ਬੜੇ ਦਾਨੇ ਲੋਕ ਸਿਆਣੇ ਹੋ ਚੁੱਕੇ ਹਨ ਕਹਿਣ ਲੱਗੇ ਕੁਝ ਕਾਰਜ ਵਿਗੜ ਦੀ ਲਾਲਚੀ ਨੂੰ ਜਦ ਲੱਗ ਲੈਂਦੇ ਨੇ ਇਹ ਰਾਜੇ ਕਹਿੰਦੇ ਨੇ ਵੀ ਸਿਆਣੇ ਬੰਦੇ ਜਿਹੜੇ ਨੇ ਜਦੋਂ ਵੇਖਣ ਨਾ ਵੀ ਆਹ ਕੰਮ ਵਿਗੜ
ਲੱਗਦਾ ਪਿਆ ਤੇ ਵਿਗੜਨ ਤੋਂ ਪਹਿਲਾਂ ਹੀ ਉਹ ਕੰਮ ਨੂੰ ਬਣਾਉਣ ਦਾ ਯਤਨ ਕਰ ਲੈਂਦੇ ਹਨ। ਹਰ ਭਗਨ ਸੁਧਰਾਂ ਜਿਸ ਸਰੀਰ ਤੋਂ ਤੇ ਜਿਸ ਤਰ੍ਹਾਂ ਕੰਮ ਛੋਟਾ ਬਣ ਜਾਵੇ ਔਰ ਸੁਧਰ ਜਾਵੇ, ਭਾਵੇਂ ਛੋਟਾ ਵੀ ਬਣਨਾ ਪਵੇ ਤੇ ਬਣ ਜਾਓ। ਵੱਡਿਆਂ ਦੀ ਇਹ ਵਿਚਾਰ ਹੈ ਜਿੱਥੋਂ ਕੰਮ ਲੈਣਾ ਹੈ ਉੱਥੇ ਨਿਉਣਾ ਵੀ ਪਵੇ ਤੇ ਕੋਈ ਚੱਕਰ ਨਹੀਂ ਹੈ, ਕੋਈ ਗੱਲ ਨਹੀਂ ਹੈ, ਨਿਉ ਕੇ ਆਪਣਾ ਵਸਫਲ ਕੱਢਣਾ ਕਰੋ। ਇਸੇ ਤਰ੍ਹਾਂ ਆਪਾਂ ਨੂੰ ਨੀਤੀ ਮੁਤਾਬਕ ਸਾਰਾ ਕੰਮ ਕਰਨਾ ਚਾਹੀਦਾ ਹੈ ਅਤੇ ਆਪਾਂ ਕਿਹੜਾ ਨਿੱਕੇ ਹੋ ਚੱਲੇ, ਛੋਟੇ ਦੀ ਨਾ ਹੋ ਚੱਲੇ। ਜੇ ਮਹਾਰਾਜ ਨੂੰ ਜਾ ਕੇ ਕਹਿ ਵੀ ਦਿਆਂਗੇ ਮਹਾਰਾਜ ਅਸੀਂ ਛੋਟੇ ਹਾਂ ਤੇ ਤੁਸੀਂ ਵੱਡੇ ਹੋ, ਇਹ ਜੇ ਆਪਾਂ ਗੱਲ ਤਾਂ ਕਹਿਣੀ ਹੈ ਨਾ, ਆਪਾਂ ਨੂੰ ਮਤਲਬ ਹੈ ਰਾਹ ਲੈਣਾ, ਆਪਾਂ ਇਹ ਕਹਿਣ ਦੇ ਨਾਲ ਆਪਾਂ ਛੋਟੇ ਦੇ ਹੋ ਨਹੀਂ ਜਾਣਾ। ਜੇ ਤੈਨੂੰ ਇਹ ਵੀ ਗੱਲ ਕਹਿਣੀ ਪਵੇ ਤੇ ਕਹਿ ਨਹੀਂ ਜਾ ਕੇ ਤੂੰ ਵੀ ਮਹਾਰਾਜ ਅਸੀਂ ਛੋਟੇ ਦੇ ਤੁਸੀਂ ਹੋ ਵੱਡੇ, ਕਹਿਣ ਦੇ ਨਾਲ ਆਪਾਂ ਛੋਟੇ ਹੋ ਨਹੀਂ ਚੱਲੇ। ਹਾਂ ਅਤੇ ਸਿਆਣੇ ਜਿਹੜੇ ਨੇ ਇਸ ਗੱਲ ਨੂੰ ਬੜਾ ਚੰਗਾ ਸਮਝਦੇ ਨੇ ਵੀ ਇਸ ਤਰ੍ਹਾਂ ਨਾਲ ਭਲਾ ਹੋ ਸਕਦਾ ਹੈ। ਜਦੋਂ ਭੀਮ ਚੰਦ ਰਾਜੇ ਨੇ ਐਸੀਆਂ ਗੱਲਾਂ ਆਖੀਆਂ ਹਨ ਅਤੇ ਹੋਰ ਜਿਹੜੇ ਪਹਾੜੀ ਰਾਜੇ ਸਨ ਉਹਨਾਂ ਨੇ ਕਹਿੰਦੇ ਵੀ ਇਹ ਗੱਲ ਜਿਹੜੀ ਉਸ ਵੇਲੇ ਸਹੀ ਨਹੀਂ ਹੈ। ਕਿਉਂ ਸਭ ਕੀ ਤੁਮ ਲਘੂਤਾ ਕਰੋ, ਉਹਨਾਂ ਨੇ ਆਖਿਆ ਕਹਿਣ ਲੱਗੇ ਭੀਮ ਚੰਦ ਇਹ ਗੱਲ ਠੀਕ ਨਹੀਂ, ਅਸੀਂ ਮਹਾਰਾਜ ਦੇ ਅੱਗੇ ਜਾ ਕੇ ਇਹ ਗੱਲ ਕਿਉਂ ਕਹੀਏ ਵੀ ਮਹਾਰਾਜ ਅਸੀਂ ਛੋਟੇ ਹਾਂ ਤੇ ਤੁਸੀਂ ਵੱਡੇ, ਤੇਰੇ ਪੁੱਤਰ ਦਾ ਤੇ ਵਿਆਹ ਹੈ, ਤੂੰ ਤੇ ਆਪਣੇ ਮਤਲਬ ਨੂੰ ਇਹ ਗੱਲ ਕਵੇਗਾ ਕਿ ਮੈਂ ਛੋਟਾ ਤੇ ਮਹਾਰਾਜ ਵੱਡੇ, ਪਰ ਤੂੰ ਨਾਲ ਸਾਨੂੰ ਵੀ ਛੋਟਾ ਬਣਾ ਰਿਹਾ ਵੀ ਅਸੀਂ ਵੀ ਛੋਟੇ ਹਾਂ। ਨਹੀਂ, ਸਾਨੂੰ ਛੋਟਾ ਨਾ ਕਰ ਮਹਾਰਾਜ ਦੇ ਅੱਗੇ, ਅਸੀਂ ਛੋਟੇ ਨਹੀਂ ਹਾਂ, ਅਸੀਂ ਆਪਣੀ ਬੁੱਧੀ ਕਰਕੇ ਸਿਆਣਪ ਕਰਕੇ ਵੀ ਮਹਾਰਾਜ ਤੋਂ ਵੱਡੇ ਹਾਂ, ਬਲ ਕਰਕੇ ਵੀ ਸਤਿਗੁਰਾਂ ਤੋਂ ਵੱਡੇ ਹਾਂ ਤੇ ਫੌਜ ਕਰਕੇ ਵੀ ਮਹਾਰਾਜ ਤੋਂ ਵੱਡੇ ਹਾਂ, ਸਾਨੂੰ ਛੋਟਾ ਕਹਿਣ ਦੀ ਇਹ ਗੱਲ ਨਾ ਤੂੰ ਕਹਿਣਾ ਕਰ। ਵਜ਼ੀਰ ਆਪਣਾ ਜ਼ੋਰ ਉਸ ਵੇਲੇ ਨਾਲ ਦੂਜੇ ਪਹਾੜੀ ਰਾਜਿਆਂ ਨੇ ਉਸ ਵਜ਼ੀਰ ਨੂੰ ਸਮਝਾਇਆ, ਕਹਿਣ ਲੱਗੇ ਵਜ਼ੀਰ ਇਹ ਭੀਮ ਚੰਦ ਤੇ ਬਹੁਤਾ ਹੀ ਠੰਡੇ ਪਾਣੀ 'ਚ ਬਹਿ ਗਿਆ, ਇਹਦੀਆਂ ਗੱਲਾਂ ਛੱਡ, ਤੂੰ ਸਾਡੀ ਗੱਲ ਨੂੰ ਸੁਣਨਾ ਕਰ। ਸਤਿ ਨਿਰਤਲ ਕੋ ਜ਼ੋਰ ਇਹ ਤੂੰ ਮਹਾਰਾਜ ਦੇ ਨਾਲ ਜਾ ਕੇ ਗੱਲ ਕਰ ਤੇ ਸਾਡੀ ਸੂਰਮਤਾ ਹੀ ਦੱਸ ਮਹਾਰਾਜ ਨੂੰ ਜਾ ਕੇ ਵੀ ਅਸੀਂ ਕਿੰਨੇ ਵੱਡੇ ਸੂਰਮੇ, ਸਾਡੇ ਕੋਲ ਕਿੰਨੀ ਵੱਡੀ ਫੌਜ, ਸਾਡੇ ਕੋਲ ਕਿੰਨੀ ਵੱਡੀ ਤਾਕਤ, ਸਾਡੇ ਬਲ ਦਾ ਪ੍ਰਦਰਸ਼ਨ ਕਰਨਾ ਕਰ ਮਹਾਰਾਜ ਦੇ ਕੋਲ ਜਾ ਕੇ। ਮਗ ਕੋ ਅਬ ਕਰੋ ਕਿਨਾਰਾ ਅਤੇ ਆਪਾਂ ਨੂੰ ਸਤਿਗੁਰਾਂ ਦੇ ਨਾਲ ਇਸ ਵੇਲੇ ਕਿਨਾਰਾ ਕਰਨਾ ਪੈਣਾ ਹੈ। ਦਰਸਨ ਤਬ ਹੋਏ ਵਿਗਾਰਾ ਜੇ ਮਹਾਰਾਜ ਨਾਲ ਮਿਲ ਗਿਆ ਤੇ ਵਿਗਾਰ ਪੈ ਜਾਏਗਾ, ਅਸਤੈ ਮਨੈ ਜਾਏ ਲੁਕ ਡੇਰਾ, ਇਹ ਨਾ ਹੋਵੇ ਵੀ ਡੇਰਾ ਲੁਕ ਜਾਣਾ ਕਰੇ, ਆਪੇ ਸੁਧ ਕਰਵੇ ਮੁਝ ਪ੍ਰੇਰਾ ਤੇ ਇਹ ਜਾ ਕੇ ਕਹਿ ਇਹਨਾਂ ਨੇ ਬੜੀ ਚਲਾਕੀ ਵਾਲਾ ਵਚਨ ਕੀਤਾ, ਤੂੰ ਸਾਡੇ ਖਿਲਾਫ਼ ਹੋ ਕੇ ਤੇ ਮਹਾਰਾਜ ਦਾ ਹਮਾਇਤੀਆ ਬਣ ਗਿਆ, ਜਾ ਕੇ ਕਿਵੇਂ ਤੂੰ ਜਾ ਕੇ ਇਹ ਗੱਲ ਕਹਿ ਵੀ ਮਹਾਰਾਜ ਰਾਜੇ ਸਾਰੇ ਇਕੱਠੇ ਹੋ ਕੇ ਆ ਗਏ ਵੱਡੀ ਫੌਜ ਲੈ ਕੇ ਤੇ ਮਹਾਰਾਜ ਮੈਂ ਤੇ ਤੁਹਾਡਾ ਭਲਾ ਚਾਹੁੰਦਾ ਤੇ ਮੈਂ ਤੁਹਾਨੂੰ ਦੱਸਣ ਆਇਆ ਹਾਂ ਵੀ ਰਾਜੇ ਇੱਧਰ ਨੂੰ ਆ ਰਹੇ ਤੇ ਤੁਸੀਂ ਆਪਣਾ ਟਿਕਾਣਾ ਛੱਡ ਕੇ ਪਰੇ ਕਿਤੇ ਭੱਜ ਜਾਓ ਦੂਰ ਚਲੇ ਜਾਓ। ਤੇ ਮਹਾਰਾਜ ਕਹਿਣਗੇ ਵੀ ਇਹ ਗੱਲ ਕਿਉਂ ਤੂੰ ਦੱਸਦਾ ਪਿਆ, ਤੇ ਤੂੰ ਫਿਰ ਇਹ ਗੱਲ ਕਹੀ ਵੀ ਮਹਾਰਾਜ ਮੈਂ ਤੁਹਾਡਾ ਭਲਾ ਚਾਹੁੰਦਾ ਹਾਂ ਵੀ ਤੁਸੀਂ ਚੁੱਪ ਕਰਕੇ ਬੈਠੇ ਹੋ, ਰਾਜੇ ਬਹੁਤੀ ਫੌਜ ਲੈ ਕੇ ਆਉਂਦੇ ਪਏ, ਇਹ ਨਾ ਹੋਵੇ ਕਿਤੇ ਤੁਹਾਡਾ ਡੇਰਾ ਲੁੱਟ ਕੇ ਲੈ ਜਾ। ਭੀਮ ਚੰਦ ਤੇ ਇਹ ਕਹਿੰਦਾ ਪਿਆ ਵੀ ਹੱਥ ਜੋੜੋ ਸਾਨੂੰ ਰਸਤਾ ਮਿਲੇ, ਨਾਲ ਦੇ ਪਹਾੜੀਏ ਰਾਜੇ ਸ਼ਰਾਰਤ ਕਰਦੇ ਪਏ, ਉਹ ਕਹਿੰਦੇ ਕੰਮ ਦੇ ਵਿੱਚ ਪੈ ਕੇ ਵਿੱਚ ਬੈਠ ਕੇ ਸ਼ਰਾਰਤ ਕਰਨੀ, ਬਣਦੇ ਕੰਮ ਨੂੰ ਵਿਗਾੜਨਾ। ਕਹਿਣ ਲੱਗੇ ਇੱਦਾਂ ਨਹੀਂ, ਆਪਾਂ ਛੋਟੇ ਨਹੀਂ ਬਣਨਾ, ਮਹਾਰਾਜ ਨੂੰ ਡਰਾਓ ਜਾ ਕੇ ਵੀ ਮਹਾਰਾਜ ਅੱਠ ਦਸ ਰਾਜੇ ਇਕੱਠੇ ਹੋ ਕੇ ਤੁਰੇ ਆਉਂਦੇ ਆਪਣੀਆਂ ਫੌਜਾਂ ਲੈ ਕੇ, ਇੱਥੋਂ ਉਹਨਾਂ ਨੇ ਲੰਘ ਕੇ ਜਾਣਾ ਹੈ, ਇਹ ਨਾ ਹੋਵੇ ਲੰਘਦੇ ਲੰਘਦੇ ਮਹਾਰਾਜ ਕਿਤੇ ਤੁਹਾਡਾ ਡੇਰਾ ਹੀ ਨਾ ਲੁੱਟ ਕੇ ਲੈ ਜਾ। ਤੇ ਮੈਂ ਤੁਹਾਡਾ ਚਾਹੁੰਦਾ ਹਾਂ ਭਲਾ, ਤੁਸੀਂ ਇਹ ਕਰੋ ਵੀ ਆਪਣਾ ਡੇਰਾ ਛੱਡ ਕੇ ਤੇ ਸਮਾਨ ਚੁੱਕ ਕੇ ਤੇ ਪਾਸੇ ਹੋ ਜਾਓ, ਰਸਤਾ ਪਰੇ ਕਰ ਲਓ ਆਪਣਾ, ਤੇ ਜਦੋਂ ਮਹਾਰਾਜ ਲੰਘ ਜਾਣਗੇ ਫਿਰ ਤੁਸੀਂ ਇੱਥੇ ਆ ਕੇ ਬੈਠ ਜਾਓ। ਇਹ ਗੱਲਾਂ ਇਸ ਤਰੀਕੇ ਨਾਲ ਕਵੀ ਵੀ ਮਹਾਰਾਜ ਜਾਣ ਲੈਣ ਵੀ ਤੂੰ ਮਹਾਰਾਜ ਦਾ ਪੱਖੀ ਹੈ ਤੇ ਸਾਡਾ ਵਿਰੋਧੀ ਹੈ, ਇਸ ਤਰੀਕੇ ਨਾਲ ਜਾ ਕੇ ਗੱਲ ਕਰ, ਆਪਣੇ ਆਪ ਨੂੰ ਪੱਖੀ ਬਣਾ ਮਹਾਰਾਜ ਦਾ ਪ੍ਰੇਮੀ ਬਣਾ ਤੇ ਸਾਡੀਆਂ ਵਿਰੋਧ ਦੀਆਂ ਗੱਲਾਂ ਜਾ ਕੇ ਮਹਾਰਾਜ ਕੋਲ ਕਹਿਣਾ ਕਰ। ਤੇ ਸਾਡੇ ਵੱਲੋਂ ਵੱਡੀਆਂ ਵੱਡੀਆਂ ਗੱਲਾਂ ਕਰੀ ਵੀ ਉਹਨਾਂ ਦੇ ਨਾਲ ਬੜੀ ਹਜ਼ਾਰਾਂ ਦੀ ਗਿਣਤੀ ਵਿੱਚ ਫੌਜ ਆ ਰਹੀ ਆ, ਹਾਥੀ ਘੋੜੇ ਆ ਰਹੇ ਨੇ, ਤੋਪਾਂ ਆ ਰਹੀਆਂ ਨੇ, ਬੜੀਆਂ ਬੰਦੂਕਾਂ ਆ ਰਹੀਆਂ ਨੇ, ਅਸਲੇ ਦੀਆਂ ਭਰੀਆਂ ਹੋਈਆਂ, ਸਾਡੀ ਤਾਕਤ ਨੂੰ ਬਹੁਤਾ ਜਾ ਕੇ ਮਹਾਰਾਜ ਦੇ ਕੋਲ ਕਹਿਣਾ ਕਰ। ਇੰਨੀਆਂ ਵੱਡੀਆਂ ਗੱਲਾਂ ਕਰ ਵੀ ਮਹਾਰਾਜ ਡਰ ਜਾਣ ਗੱਲਾਂ ਸੁਣ ਕੇ ਵੀ ਬਲੇ ਬਲੇ ਪਹਾੜੀ ਰਾਜੇ ਆ ਗਏ ਚੜ ਕੇ ਤੇ ਕਿਤੇ ਸਾਡਾ ਨੁਕਸਾਨ ਨਾ ਕਰ ਦੇਣ, ਤੇ ਮਹਾਰਾਜ ਭੱਜ ਜਾਣ ਸਾਡਾ ਨਾਂ ਸੁਣ ਕੇ
ਤੂੰ ਐਸੀਆਂ ਗੱਲਾਂ ਵੱਡੀਆਂ ਜਾ ਕੇ ਮਹਾਰਾਜ ਤੋਂ ਕਰਨਾ ਕਰ। ਭੀਮ ਚੰਦ ਸੁਣ ਬਹੁਤ ਵਖਾਣੇ। ਭੀਮ ਚੰਦ ਨੇ ਜਦੋਂ ਸੁਣੀਆਂ ਨਾ ਸਾਰੀਆਂ ਗੱਲਾਂ ਰਾਜਿਆਂ ਦੀਆਂ, ਵੀ ਇਹ ਮੇਰੇ ਪੁੱਛਣ ਬਹਿ ਗਈ, ਮੇਰੀ ਦਾੜੀ ਗੁੰਨੀ ਨਾ, ਮੈਂ ਤੇ ਆਖਦਾ ਵਿਚਾਰ ਕਰੋ ਜੰਗ ਦਾ, ਵੀ ਜੰਗ ਨੀ ਕਰਨਾ ਮਹਾਰਾਜ ਦੇ ਨਾਲ, ਆਪਾਂ ਨਾ ਟੱਕਰ ਲਈਏ ਤੇ ਭਲਾ ਹੈ। ਇਹ ਮੇਰੇ ਕੋਲ ਬੈਠੇ ਹੀ ਮੇਰੇ ਵਜ਼ੀਰ ਨੂੰ ਕਹੀ ਜਾਂਦੇ ਵੀ ਮਹਾਰਾਜ ਨੂੰ ਜਾ ਕੇ ਤੂੰ ਡਰਾ, ਇਹ ਤੇ ਉਹ ਗੱਲ ਹੈ ਵੀ ਜੇ ਮਹਾਰਾਜ ਨੇ ਨਹੀਂ ਵੀ ਸਾਡੇ ਉੱਪਰ ਪੈਣਾ ਤੇ ਤਾਂ ਵੀ ਆ ਕੇ ਪੈ ਜਾਣਾ। ਭੀਮ ਚੰਦ ਨੇ ਸੁਣੀਆਂ ਗੱਲਾਂ ਤੇ ਉਸ ਵੇਲੇ ਕਹਿਣ ਲੱਗਾ ਹੈ, ਕਟਕ ਨਾ ਭਾਖੋ ਬਾਨੀ, ਕਹਿਣ ਲੱਗਾ ਨਹੀਂ ਨਹੀਂ ਵਜ਼ੀਰ ਇਸ ਤਰ੍ਹਾਂ ਨਹੀਂ ਕਹਿਣਾ, ਇਹ ਲੋਕ ਠੀਕ ਨਹੀਂ ਕਹਿ ਰਹੇ, ਮਹਾਰਾਜ ਨੂੰ ਪਹਿਲਾਂ ਪ੍ਰੇਮ ਦੀਆਂ ਗੱਲਾਂ ਕਰੀ ਜਾ ਕੇ, ਪਹਿਲਾਂ ਤੇ ਪ੍ਰੇਮ ਨਾਲ ਮਨਾਓ ਨਾ, ਪ੍ਰੇਮ ਦੀ ਬੇਨਤੀ ਕਰੋ, ਜੇ ਪ੍ਰੇਮ ਦੀ ਬੇਨਤੀ ਨਾਲ ਮੰਨਦੇ ਤੇ ਆਪਾਂ ਨੂੰ ਆਹ ਗੱਲ ਕਹਿਣ ਦੀ ਕੀ ਲੋੜ ਹੈ ਵੀ ਏਡੀ ਵੱਡੀ ਫੌਜ ਆ ਗਈ, ਹਾਥੀ ਘੋੜੇ ਆ ਗਏ ਚੜ ਗਏ। ਰੁਖੀ ਗੱਲ ਨਹੀਂ ਕਰਨੀ ਚਾਹੀਦੀ, ਪਹਿਲਾਂ ਮਹਾਰਾਜ ਦੇ ਨਾਲ ਪ੍ਰੇਮ ਦੀ ਗੱਲ ਕਰਕੇ ਤੇ ਆਪਣਾ ਮਸਲਾ ਹੱਲ ਕਰਨਾ ਕਰੋ। ਸ਼ਾਂਤਾ ਜੀ ਮੰਗਦੇ ਸਤਿਗੁਰੂ ਪਾਤਸ਼ਾਹ, ਹੋ ਸਕਦਾ ਵੀ ਸਾਨੂੰ ਇਸ ਤਰ੍ਹਾਂ ਬੇਨਤੀ ਕੀਤੀਆਂ ਰਸਤਾ ਦੇ ਦੇਣਾ ਕਰਨ, ਇਹਦੇ ਤੋਂ ਚੰਗੀ ਗੱਲ ਕੋਈ ਨਹੀਂ ਹੈ, ਰਾਜੇ ਨੇ ਐਵੇਂ ਆਪਦੀਆਂ ਕੌੜੀਆਂ ਗੱਲਾਂ ਕਰਦੇ ਪਏ, ਜੇ ਐਸੀ ਗੱਲ ਕੀਤੀਆਂ ਰਾਹ ਮਿਲਦਾ ਤੇ ਲੈ ਲੈਣਾ ਕਰੀਏ। ਡਰਾਵੇ ਵਾਲਾ ਕੰਮ ਦੋ ਨੰਬਰ ਤੇ ਰੱਖੀਏ ਤੇ ਤਰਲੇ ਵਾਲਾ ਕੰਮ ਇੱਕ ਨੰਬਰ ਤੇ ਰੱਖੀਏ, ਪਹਿਲਾਂ ਕਰੀਏ ਤਰਲਾ, ਮੰਨਿਆ ਗਿਆ ਤੇ ਫਿਰ ਠੀਕ ਹੈ, ਨਾ ਮੰਨਿਆ ਗਿਆ ਫਿਰ ਡਰਾਵਾ ਦੇਣਾ ਕਰਾਂਗੇ। ਕਿਉਂਕਿ ਉਹ ਛਲ ਵੱਲ ਕਰ ਮਗਲੀ ਜਾ ਤੇ ਸਤਿਗੁਰਾਂ ਦੇ ਨਾਲ ਛਲ ਕਰ, ਧੋਖਾ ਕਰ, ਫਰੇਬ ਕਰ, ਝੂਠ ਬੋਲ, ਚਲਾਕੀ ਕਰ, ਜੋ ਮਰਜ਼ੀ ਕਰ, ਬਸ ਮਹਾਰਾਜ ਦੇ ਕੋਲੋਂ ਲੰਘਣ ਦਾ ਰਸਤਾ ਲੈ ਕੇ ਆਉਣਾ ਕਰੋ। ਸੁਮਤ ਵਜ਼ੀਰ ਦਾ ਅਭਿਪ੍ਰਾਇ ਤੇ ਕਹਿਣ ਲੱਗੇ ਵੀ ਉਸ ਵੇਲੇ ਵਜ਼ੀਰ ਬੜਾ ਸਿਆਣਾ ਤੇ ਉਸਨੇ ਸਾਰਾ ਮਤਲਬ ਸਮਝ ਲਿਆ ਵੀ ਮੈਂ ਕੀ ਕਰਨਾ ਹੈ। ਰਣਾ ਕਰੋ ਸਭ ਕੋ ਸਮਝਾਏ ਤੇ ਉਸ ਵੇਲੇ ਉਸਨੇ ਸਮਝਾਇਆ, ਕਹਿਣ ਲੱਗਾ ਵੀ ਨਹੀਂ ਮੈਂ ਗੱਲ ਹੀ ਇਸ ਤਰੀਕੇ ਦੀ ਕਰਾਂਗਾ ਵੀ ਆਪਾਂ ਨੂੰ ਜੰਗ ਕਰਨ ਦੀ ਲੋੜ ਨਹੀਂ ਪੈਣੀ ਹੈ। ਆਪ ਚਲਨ ਕੋ ਕੀ ਨਸ ਤਿਆਰੀ, ਇਹ ਵਜ਼ੀਰ ਆ ਫਿਰ ਚੱਲ ਪਿਆ ਤਿਆਰ ਹੋਣ ਵਾਸਤੇ। ਸਭ ਸੁਣ ਲੈ ਕਹਿਣ ਲੱਗੇ ਵੀ ਇਸਨੇ 400 ਸੂਰਮਾ ਜਿਹੜਾ ਵਾ ਉਸ ਵੇਲੇ ਆਪਣੇ ਨਾਲ ਲਿਆ ਜਦੋਂ ਇਹ ਵਜ਼ੀਰ ਚੱਲਿਆ ਹੈ। ਡੇਰਾ ਕਰਨ ਕਾਮ ਸਥਾਨ, ਇਹ ਕਹਿਣ ਲੱਗੇ ਵੀ ਡੇਰਾ ਕਰਨ ਵਾਸਤੇ ਉਹ ਕੋਲ ਚੱਲ ਪਿਆ ਹੈ। ਇਹ ਵਜ਼ੀਰ ਥਾਨੇ ਉੱਪਰ ਸਥਾਨ, ਇਹ ਵਜ਼ੀਰ ਚੱਲ ਪਿਆ ਆਪਣੇ ਡੇਰੇ ਵਿੱਚੋਂ ਰਾਜਿਆਂ ਦੇ ਕੋਲੋਂ ਚੱਲ ਪਿਆ ਕਿੱਥੇ ਆਉਣ ਵਾਸਤੇ, ਧੰਨ ਗੁਰੂ ਗੋਬਿੰਦ ਸਿੰਘ ਨੂੰ ਮਿਲਣ ਵਾਸਤੇ। ਦੋਹਰਾ ਨਿਰਪੈ ਹੋਏ ਰਤ ਸ਼ਾਮ ਕੇ ਗੁਰਟਿਕ ਚੜ੍ਹਿਓ ਵਜ਼ੀਰ, ਕਹਿਣ ਲੱਗੇ ਵੀ ਸ਼ਾਮ ਦਾ ਸਮਾਂ ਸੀ ਰਸਤਾ ਮਿਲੇਗਾ ਕਿ ਨਹੀਂ ਮਿਲੇਗਾ, ਬੜੀ ਦੁਚਿੱਤੀ ਹੈ, ਬੜੀ ਚਿੰਤਾ ਹੈ ਮਨ ਵਿੱਚ, ਸੋਚਦਾ ਪਿਆ ਵੀ ਮੇਰਾ ਵਜ਼ੀਰ ਪਤਾ ਨਹੀਂ ਕਾਮਯਾਬ ਹੋ ਕੇ ਆਉਂਦਾ ਕਿ ਨਹੀਂ ਆਉਂਦਾ ਹੈ। ਪ੍ਰਤਾਪ ਦੇ ਸਾਹਮਣੇ ਕਿਸੇ ਤੋਂ ਖੜਿਆ ਨਹੀਂ ਜਾਂਦਾ ਹੈ। ਸਤਿਗੁਰੂ ਕਦੇ ਵੀ ਆਪਣੇ ਆਪ ਦੀ ਛੁਪਿਆਈ ਨਹੀਂ ਸਮਝਣਗੇ, ਇਹਦੇ ਰਾਜੇ ਕਹਿੰਦੇ ਵੀ ਮਹਾਰਾਜ ਨੂੰ ਡਰਾ ਦਿਓ ਵੱਡੀ ਫੌਜ ਆਉਂਦੀ ਹੈ, ਪਰ ਮੈਂ ਜਦੋਂ ਇਹ ਗੱਲ ਜਾਣਦਾ ਵੀ ਕਲਗੀ ਧਰ ਪਾਤਸ਼ਾਹ ਨੇ ਦਰਨਾ ਕੋਈ ਨਹੀਂ ਅੱਗੋਂ, ਕਦੀ ਉਹਨਾਂ ਨੇ ਨੀਵੇਂ ਨਹੀਂ ਹੋਣਾ ਹੈ, ਪਤਾ ਨੀ ਮਹਾਰਾਜ ਕੀ ਕਹਿਣਗੇ, ਕੀ ਹੋਵੇਗਾ, ਸਾਡੇ ਤੋਂ ਅੱਗੇ ਲੰਘ ਜਾਵੇਗਾ ਕਿ ਨਹੀਂ, ਸਾਨੂੰ ਰਸਤਾ ਮਿਲੇਗਾ ਕਿ ਨਹੀਂ, ਪਤਾ ਨੀ ਕੀ ਹੋਣਾ ਹੈ, ਇਸ ਤਰ੍ਹਾਂ ਸੋਚਦਾ ਹੈ। ਜੇ ਮਹਾਰਾਜ ਨੇ ਕਿਤੇ ਆਖਿਆ ਵੀ ਨਹੀਂ ਮੈਂ ਨੀ ਲੰਘਣ ਦਿੰਦਾ ਇੱਥੋਂ, ਮੈਂ ਜੰਗ ਕਰਨ ਨੂੰ ਤਿਆਰ ਬੈਠਾ ਤੇ ਮੇਰਾ ਤੇ ਵਿਆਹ ਦਾ ਕੰਮ ਸਾਰਾ ਖਰਾਬ ਹੋ ਜਾਣਾ, ਇਹ ਚਿੰਤਾ ਪੈ ਗਈ। ਪਹਾੜੀ ਰਾਜਿਆਂ ਦਾ ਜਿਹੜਾ ਸਰਦਾਰ ਰਾਜਾ ਨਾ ਭੀਮ ਚੰਦ, ਉਹਨੂੰ ਚਿੰਤਾ ਪੈ ਗਈ ਹੈ, ਅਜੇ ਗੁਰੂ ਗੋਬਿੰਦ ਸਿੰਘ ਨਾਲ ਜੰਗ ਹੋਇਆ ਕੋਈ ਨਹੀਂ ਹੈ, ਜੰਗ ਤੋਂ ਪਹਿਲਾਂ ਹੀ ਇੰਨਾ ਡਰ ਹੈ, ਸੋਚਦਾ ਪਿਆ ਵੀ ਜੇ ਮਹਾਰਾਜ ਦੀ ਕਿਤੇ ਰਣ ਕਰਨ ਦੀ ਜੰਗ ਕਰਨ ਦੀ ਇੱਛਾ ਜਾਗ ਪਈ ਤੇ ਵਿਆਹ ਦੇ ਕੰਮ ਦੇ ਸਾਰੇ ਖਰਾਬ ਹੋ ਜਾਣੇ ਹਨ। ਇੰਨੇ ਰਾਜੇ ਮੇਰੇ ਨਾਲ ਆਏ ਹੋਏ ਨੇ, ਮੇਰੇ ਵਿਆਹ ਦੇ ਵਿੱਚ ਸ਼ਾਮਿਲ ਹੋਏ ਹਨ, ਮੈਂ ਇਹ ਚਾਹੁੰਦਾ ਵੀ ਜਿਵੇਂ ਘਰੋਂ ਨਵੇਂ ਇਧਰੋਂ ਆਏ ਨੇ, ਸੁੱਖ ਸ਼ਾਂਤ ਹੱਸਦੇ ਖੇਡਦੇ ਆਏ ਨੇ, ਵਿਆਹ ਵੇਖ ਕੇ ਇਸੇ ਤਰ੍ਹਾਂ ਹੀ ਨਵੇਂ ਇਧਰੋਂ ਹੀ ਆਪਣੇ ਘਰ ਨੂੰ ਜਾਣ ਖੁਸ਼ ਹੋ ਕੇ, ਮੈਂ ਨੀ ਚਾਹੁੰਦਾ ਵੀ ਮੇਰੇ ਪੁੱਤਰ ਦੇ ਵਿਆਹ ਦੇ ਵਿੱਚ ਕਿਸੇ
ਕਿਸੇ ਦਾ ਕੋਈ ਨੁਕਸਾਨ ਹੋਵੇ। ਇਹ ਜਿਵੇਂ ਆਏ ਨੇ ਮੈਂ ਚਾਹੁੰਦਾ ਕਿ ਇਸੇ ਤਰ੍ਹਾਂ ਵਾਪਸ ਮੁੜ ਜਾਣਾ ਕਰਨਾ। ਆਪਾਂ ਕਿੰਨੇ ਗੀਤ ਗਾ ਰਹੇ ਹਾਂ, ਖੁਸ਼ੀਆਂ ਕਰ ਰਹੇ ਹਾਂ, ਸ਼ਗਨ ਮਨਾ ਰਹੇ ਹਾਂ, ਇਸੇ ਤਰ੍ਹਾਂ ਗੀਤ ਗਾਉਂਦੇ ਹੀ ਸਾਰੇ ਆਪੋ ਆਪਣੇ ਘਰਾਂ ਨੂੰ ਜਾਣਾ ਕਰਨਾ। ਅਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਕਿਤੇ ਜੰਗ ਕਰਕੇ ਤੇ ਸਾਰਾ ਕੰਮ ਜਿਹੜਾ ਉਹ ਖਰਾਬ ਨਾ ਕਰ ਦੇਣਾ ਕਰਨਾ। ਹਿੰਮਤ ਕਿਸੇ ਦੀ ਨੀ ਪੈਣੀ ਵੀ ਗੱਲ ਲੰਘ ਚੱਲੀ ਹੈ, ਉੱਥੇ ਆਪੋ ਆਪਣੇ ਤੰਬੂ ਗੱਡ ਕੇ ਰਸਤੇ ਵਿੱਚ ਬੈਠ ਗਏ। ਮਨ ਵਿੱਚ ਸੋਚਦੇ ਨੇ ਵੀ ਵਜ਼ੀਰ ਆਵੇਗਾ ਮਹਾਰਾਜ ਨੂੰ ਮਿਲ ਕੇ, ਸਤਿਗੁਰੂ ਜਿਵੇਂ ਕਹਿਣਗੇ ਵੀ ਜੇ ਤੇ ਕਹਿਣਗੇ ਲੰਘ ਜਾਓ ਤੇ ਲੰਘਾਂਗੇ, ਜੇ ਕਹਿਣਗੇ ਨਹੀਂ ਤੇ ਫਿਰ ਪਿੱਛੇ ਮੁੜਾਂਗੇ। ਇਸ ਤਰ੍ਹਾਂ ਜਾਣ ਕੇ ਆਪੋ ਆਪਣੀ ਜਗ੍ਹਾ ਤੇ ਬੈਠ ਗਿਆ ਹੰਨਾ। ਇਸ ਤਰ੍ਹਾਂ ਸਾਰੇ ਰਾਜੇ ਭੀਮ ਚੰਦ ਦੇ ਸਮੇਤ ਆਪਣੇ ਵਜ਼ੀਰ ਦੀ ਉਡੀਕ ਕਰਦੇ ਪਏ ਵੀ ਕਦੋਂ ਆਵੇ ਤੇ ਅਸੀਂ ਚਲਣਾ ਕਰੀਏ। ਅਤੇ ਕਹਿਣ ਲੱਗੇ ਵੀ ਉਸ ਵੇਲੇ ਆਪਸ ਵਿੱਚ ਮਿਲੇ ਹੋਏ ਗੱਲਾਂ ਕਰਦੇ ਵੀ ਪਤਾ ਨੀ ਹੁਣ ਮਹਾਰਾਜ ਨੂੰ ਮਿਲਦੇ ਕਿ ਨਹੀਂ ਮਿਲਦੇ, ਗੱਲ ਕਰਦੇ ਕਿ ਨਹੀਂ ਕਰਦੇ ਸਮਾਨ। ਕਹਿਣ ਲੱਗੇ ਵੀ ਇਸ ਤਰ੍ਹਾਂ ਸੁਭਾਅ ਪਾ ਰਹੇ ਹਨ। ਸੁਧ ਪਹੁੰਚੀ ਗਿਰਰਾਜਨ, ਸਤਿਗੁਰਾਂ ਨੂੰ ਪਤਾ ਲੱਗ ਗਿਆ ਉਸ ਵਜ਼ੀਰ ਦੇ ਆਉਣ ਤੋਂ ਪਹਿਲਾਂ ਮਹਾਰਾਜ ਨੂੰ ਖਬਰ ਆ ਗਈ ਵੀ ਮਹਾਰਾਜ ਤੁਹਾਡੇ ਨੇੜੇ ਹੀ ਪਹਾੜੀਏ ਰਾਜੇ ਆ ਕੇ ਬੈਠ ਗਏ ਹਨ। ਇਹ ਵੀ ਖਬਰ ਮਿਲੀ ਹੈ ਵੀ ਉਹ ਬਰਾਤ ਲੈ ਕੇ ਆਏ ਨੇ, ਵੀ ਲੜਨ ਨਹੀਂ ਆਏ, ਜੰਗ ਕਰਨ ਨਹੀਂ ਆਏ, ਬਰਾਤ ਆ ਰਹੀ ਹੈ ਤੇ ਅੱਗੇ ਲੰਘ ਜਾਣਾ ਉਹਨਾਂ ਨੇ। ਇਹ ਖਬਰਾਂ ਮਹਾਰਾਜ ਕੋਲ ਪਹਿਲਾਂ ਪਹੁੰਚੀਆਂ ਹਨ। ਤੇ ਮਹਾਰਾਜ ਨੇ ਵੀ ਦੱਸ ਦਿੱਤਾ ਵੀ ਤੁਹਾਡੇ ਨੇੜੇ ਹੀ ਡੇਰਾ ਕਰਕੇ ਥੋੜਾ ਹੀ ਕੁਝ ਮੀਲ ਦੀ ਦੂਰੀ ਤੇ ਬੈਠੇ ਹਨ। ਸਤਿਗੁਰਾਂ ਨੂੰ ਇਹ ਵੀ ਪਤਾ ਦੱਸ ਦਿੱਤਾ ਕਿਸੇ ਨੇ ਵੀ ਇੰਨੇ ਘੋੜੇ ਨਾਲ ਦੇ ਤੇ ਇੰਨੇ ਹਾਥੀ ਤੇ ਇੰਨੇ ਸੂਰਮੇ ਪਹਾੜੀਏ ਤੇ ਅਜੇ ਬੰਦਾ ਭੇਜਦੇ ਪੈਣ ਵੀ ਜਾਓ ਪਤਾ ਕਰੋ ਮਹਾਰਾਜ ਨੇ ਕਿੰਨੀ ਕੁ ਤਿਆਰੀ ਕੀਤੀ ਹੈ। ਤੇ ਮਹਾਰਾਜ ਦੇ ਬੰਦਿਆਂ ਨੇ ਪਹਿਲਾਂ ਹੀ ਵੇਖ ਕੇ ਦੱਸ ਦਿੱਤਾ ਵੀ ਮਹਾਰਾਜ ਇੰਨੇ ਰਾਜੇ ਆਉਂਦੇ ਪਏ ਨੇ, ਇੰਨੇ ਘੋੜੇ ਨੇ, ਇੰਨੇ ਹਾਥੀ ਨੇ, ਇੰਨੀ ਕੁ ਫੌਜ ਹੈ, ਇਹ ਸਾਰਾ ਕੁਝ ਮਹਾਰਾਜ ਨੂੰ ਜਵਾਨ ਵਿੱਚ ਬੈਠਿਆਂ ਪਤਾ ਹੈ। ਸਤਿਗੁਰਾਂ ਨੂੰ ਇਹ ਵੀ ਪਤਾ ਵੀ ਉਹਨਾਂ ਨੇ ਇਸੇ ਰਸਤੇ ਤੋਂ ਲੰਘ ਕੇ ਜਾਣਾ, ਮਹਾਰਾਜ ਨੂੰ ਵੀ ਪਤਾ ਵੀ ਰਾਹ ਆਹੀ ਇੱਥੋਂ ਲੰਘਣ ਦਾ, ਇਹਨਾਂ ਕੋਲ ਦੂਜਾ ਕੋਈ ਰਾਹ ਨਹੀਂ ਹੈ। ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀਆਂ ਦੇ ਕੋਲ ਵੱਡੀ ਫੌਜ ਤੇ ਬਿਨਾਂ ਨਿਰਭੈ ਬਿਨਾਂ ਡਰ ਤੋਂ ਮਹਾਰਾਜ ਬੈਠੇ ਹੋਏ ਆਪਣੇ ਰਾਮ ਦੇ ਨਾਲ, ਸਾਰੀ ਖਬਰ ਮਹਾਰਾਜ ਕੋਲ ਪਹੁੰਚ ਗਈ ਵੀ ਕੀ ਹੋਣ ਵਾਲਾ ਹੈ। ਸਤਿਗੁਰੂ ਪਾਤਸ਼ਾਹ ਮਹਾਰਾਜ ਸਾਹਿਬ ਜੀ ਜਦੋਂ ਇਹ ਬਜਰ ਸਿੱਖਾਂ ਨੇ ਆ ਕੇ ਦੱਸੇ ਤੇ ਸਤਿਗੁਰੂ ਪਾਤਸ਼ਾਹ ਉਸ ਵੇਲੇ ਸੁਣ ਕੇ ਫਿਰ ਕਹਿਣ ਲੱਗੇ ਸਤਿਗੁਰੂ ਪਾਤਸ਼ਾਹ ਮਹਾਰਾਜ ਸਾਹਿਬ ਜੀ ਉਸ ਵੇਲੇ ਕਹਿਣ ਲੱਗੇ ਜਿਹਦੇ ਦੋ ਸਿਰ ਹੋਣਗੇ ਨਾ ਇਹਦੇ ਜਮਨਾ ਦੇ ਪਾਰ ਉਹ ਕਰੇਗਾ, ਇੱਕ ਤੇ ਇੱਥੇ ਰੱਖ ਲੈਣਾ ਆਪਾਂ ਲਾ ਕੇ ਤੇ ਦੂਜਾ ਨਾਲ ਹੋਵੇਗਾ ਤੇ ਉਹ ਜੋੜ ਕੇ ਜਮਨਾ ਪਾਰ ਕਰੇ। ਮਹਾਰਾਜ ਨੇ ਪਹਿਲਾਂ ਹੀ ਦੀਵਾਨ ਵਿੱਚ ਕਹਿ ਦਿੱਤਾ ਵੀ ਜੇ ਸਾਨੂੰ ਪੁੱਛੇ ਤੋਂ ਬਿਨਾਂ ਤੇ ਸਾਡੀ ਆਗਿਆ ਲੈ ਤੋਂ ਬਿਨਾਂ ਜੇ ਪਹਾੜੀ ਦੇ ਅੱਗੇ ਆ ਗਏ ਨਾ ਲੰਘਣ ਵਾਸਤੇ ਵੀ ਮਹਾਰਾਜ ਨੇ ਸਾਡਾ ਕੀ ਵਿਗਾੜਨਾ। ਤੇ ਸਤਿਗੁਰੂ ਦੀਵਾਨ ਵਿੱਚ ਇਹ ਗੱਲ ਕਹਿੰਦੇ ਪਏ ਸਨ ਵੀ ਫਿਰ ਪਹਾੜੀਆ ਜਮਨਾ ਪਾਰ ਉਹ ਕਰੇਗਾ ਜਿਹੜਾ ਦੋ ਸਿਰ ਲੈ ਕੇ ਆਵੇ, ਕਿਉਂਕਿ ਇੱਕ ਤੇ ਆਪਾਂ ਇੱਥੇ ਲਾ ਕੇ ਰੱਖ ਲੈਣਾ ਤੇ ਦੂਜਾ ਹੋਵੇਗਾ ਤੇ ਅੱਗੇ ਲੰਘੇਗਾ ਨਹੀਂ ਤੇ ਫਿਰ ਇੱਥੇ ਹੀ ਪਿਆ ਰਵੇ। ਪਹਾੜੀਏ ਇਹ ਗੱਲ ਕਹਿੰਦੇ ਵੀ ਮਹਾਰਾਜ ਨੂੰ ਡਰਾ ਲਈਏ ਵੀ ਸਾਡੇ ਕੋਲ ਵੱਡੀ ਫੌਜ ਹੈ, ਵੱਡਾ ਅਸਲਾ ਤੇ ਮਹਾਰਾਜ ਡਰ ਕੇ ਪਰੇ ਚਲੇ ਜਾਣ। ਤੇ ਸਤਿਗੁਰਾਂ ਨੂੰ ਬੈਠੇ ਆ ਪਹਿਲਾਂ ਹੀ ਪਤਾ ਸੀ ਕੀ ਲੈ ਕੇ ਆਏ। ਸਤਿਗੁਰੂ ਸੂਰਮਿਆਂ ਨੂੰ ਕਹਿੰਦੇ ਪੈ ਸਨ ਕਹਿੰਦੇ ਫਿਕਰ ਨਾ ਕਰੋ, ਪਹਾੜੀਆ ਜਮਨਾ ਪਾਰ ਉਹ ਕਰੇਗਾ, ਦੋ ਸਿਰ ਜੀ ਦੇ ਹੋਣਗੇ, ਇੱਕ ਵਾਰ ਅਸੀਂ ਪਾਰ ਕਰ ਪਾਏਗਾ, ਅਸੀਂ ਐਸੀ ਤਿਆਰੀ ਕਰਕੇ ਬੈਠੇ ਹਾਂ। ਇਧਰੋਂ ਮਹਾਰਾਜ ਐਸੇ ਬਚਨ ਦੀਵਾਨ ਵਿੱਚ ਕਰਦੇ ਹਨ। ਸਤਿਗੁਰਾਂ ਨੇ ਫਿਰ ਆਖਿਆ ਕਹਿਣ ਲੱਗੇ ਗੁਰੂ ਕਿਉ ਸਿੱਖੋ ਇਹੋ ਜਿਹੀ ਮੋਰਚਾਬੰਦੀ ਕਰਾਂਗੇ, ਅਸੀਂ ਆਪਣੀ ਕਮਾਂਡ ਦੇ ਵਿੱਚੋਂ ਤੀਰ ਐਸੇ ਚਲਾਵਾਂਗੇ, ਸਾਡੇ ਇੱਕ ਇੱਕ ਤੀਰ ਦੇ ਨਾਲ ਸੈਂਕੜੇ ਸੈਂਕੜੇ ਪਹਾੜੀਆਂ ਦੇ ਸਿਰ ਜਿਹੜੇ ਨੇ ਉੱਡਦੇ ਤੁਹਾਨੂੰ ਆਕਾਸ਼ ਵਿੱਚ ਦਿਖਾਈ ਦੇਣ।
ऐसी ऐसी मोर्चाबंदी बनाई बैठे हाँ जे कि सानू बिना पूछे तो बिना तरला किए तो अगे लंघन की इन्होंने हिम्मत कर ली साडा तीर एक चलेगा तो इन्होंने खेतों वागू कई सिर उठते जड़े ने आकाश में दिखाई दे ऐसी मार इन्होंने उपर असी मार रही हाँ कह लगे भी जिस तरह कोई मुनारा डिगदा तो उपरों उची छत तो मुनारा थले डिगदा टुट के इस तरह इन्होंने सिर जड़े टुट टुट के थले डिग रहे हैं कह लगे भी ऐसी नींद इन्हों सवावे उस नींद में सुते फिर कदे उठन गए एहो जी लोरी देवांगे इन्हां नूं इत्थे लिया के लोरियां दे के एहो जिहा सवावांगे मौत दी नींद दुबारा इन्हां दी अखां खुलन गियां नहीं सदा दी नींद सवा दे इधर महाराज ए वजन करदे हुण वजीर आवेगा महाराज दे कोल आके की कहिंदा है ते सतगुरु अगो की फिर जवाब देणगे तकड़ा जिहा उह आपां कल नूं सबर करांगे समें दी समाप्ति गुणां दी मुआफी लिखा है कदा है ना शुक्रिया है।